हाँ जी, किदां सारे? ते वीडियो आ जी उस्ताद बब्बू मान दी। हाँ जी, सही सुनया तुसी, इसलिए मैं आप कैमरे दे अग्गे आया। उस्ताद जिंदगी च तीन बंदिया नूं कहा, उस्ताद बब्बू मान, उस्ताद देबी मकसूसपुरी ते उस्ताद नुसरत जी। ते हुण दसो, मैं तुहानू दसदा भी मैं बब्बू मान उस्ताद क्यों कहा। ते गल शुरू करदे आ, गल हैगी 2018 तो शुरू करदे, तथ्यां समेत गल करूंगा ते अखां च अखां पा के गल करूंगा। भाई कैमरे दे पिछे नहीं करनी, सामने मैं ता ही आया, अखां च अखां पा के गल करूंगा कैमरे दे। बब्बू मान भाजी नूं उस्ताद क्यों कहा, गल शुरू करते हैं। 2018 च भाई बब्बू मान दा शो सी इत्थे वैनकूवर च, PNE च, जिस दी मैं गल कीती सी ते PNE कोई कोई भर सकदा आ। PNE भरना खाला जी दा बाड़ा नहीं गा, PNE वैनकूवर भर लियो ते देख लियो किन्ने हजार लोग देखण आउंदे आ, दर्शक है ना। पहली तो गल है। हाँ जी, तो उदो 2018 च बब्बू मान भाजी इतने आए थे ना, एक जगह पर आम लोगों मेरे वर्गिया मिलते सी। मैं नहीं गया उदो मिलना, है ना, 2018 की गल आ। तो उदो मेरी वीडियो इन चल दिया भी नहीं सी, तो मैनू जेड़े मतलब प्रबंधक से भी नहीं मिला चाहिए, पर रश बहुत ज़्यादा सी, भाजी मैनू चंगी तरह मिल नहीं सके ना, ध्यान नहीं दिता। तो इदा ही मेरा एक यार दोस्त सी उत्थे, है ना, तो उन्हें देख लिया भी भाई बब्बू मान ने मेरे वाल ध्यान नहीं दिता, जो भी है ना, भी मैं कोशिश की मिलन की। तो वह भरा 2 साल तक मेरे ते हसदा रहा, है ना, मेरा मजाक उड़ा रहा भी तू तो इदा करता सी, इदा करता, हूं तो तेरे वालू देखा भी नहीं, इदा उदा, है ना। भी कहना मतलब भी उही हूँ जिदा भी उदाहरण के तौर पर तुम मैं मैसेज करते हैं, मैं जो रिप्लाई ना करा थोड़े दिल च आ जाती भी बंदे च आकड़े ही बड़ी आ, है ना। पर मैं तो समझ सकिया सी उत्थे दी स्थिति परिस्थिति की सी, है ना, वो मैनू नहीं मिले, मेरे ना नहीं गल की, सो ना मैं तो समझ सकता सी। पर वो बंदे ने 2 साल तक मैनू चार बंदियां जिदा हैगा यार दोस्त ही सी ना, चलो मजाक ला लो जिदा भी आ, है ना, भी बड़ा छेड़िया, है ना, भी अपने वालों तू करदा सी भी बब्बू मान इदा उदा, है ना, भी तेरे तेनू तो देखा भी नहीं, तेरी तो गल भी नहीं सुनी, है ना। ते हुण आपां जिहड़ी मैं तस्वीर पाई आ, भाजी बब्बू मान नू मिल के आए, स्पैशल 2 घंटे गल्लां कीतियां, ते अगे उहनां लई मेरे दिल च रिस्पैक्ट सी, ते हुण होर ज्यादा वध गई आ, इसलिए मैं सामने आके कह रहा उस्ताद बब्बू मान। उसके कारण दसदा, सब तो वड्डी गल आ उस्ताद देबी मकसूसपुरी जी दे देबी लाइव सत्त आउणा, जो तुसीं भी सारे सपोर्ट करियो ते सुनियो, ते भाजी बब्बू मान ने सपोर्ट कीती आ, भी मैं हुण अपनी खुशी बयान नहीं कर सकदा भी मैं किन्ना ज्यादा खुश हाँ, है ना। ते जिहड़ियां उन्होंने गल्लां कीतियां उह तुहानूं दसदा, ते गल्लां उही भी बंदे दी सोच, ते दूजी गल इह आ कि कमेंट करते होंगे तू बब्बू मान की भेड़ आ, भरावो इदा के बंदे की भेड़ बनना भी सानू पसंद आ, क्योंकि जेडे बंदे तो असी कुछ सीख सकते हैं उसकी भेड़ बनना भी मंजूर आ। तो भेड़ की गल थानू दस दिना, जे इनकी भेड़ बन गए, एक डॉली शीप भर लियो तो अपने न्याणा ने भी दिखा दौ डॉली शीप। तो 5 जुलाई 1996 में कलोन करके डॉली शीप तैयार हुई थी, कलोन करके करोड़ों के हिसाब ना भेड़ा बन सकदियां आ। सो तुसी कहने भी मैं भेड़ आ, जे तुसी इदा सोचते हैं ठीक है, है ना, पर मैं तो जिथे कोई वधिया गल्लां दसदा मैं लर्न करदा सिखदा, है ना, ते गल्लां की होईयां। ते सब तो वड्डी गल भाजी दी हुण जदों, है ना, रोटी खाण बैठे सी ते रोटी लैके आए, है ना, ते रखियां थालियां, सब तो वधिया गल जिहड़ी मैं लर्न कीती गां जिंदगी च, मेरे भी कम आउणी तुहाडे भी, है ना। ते एक सरदार भाजी बैठे सी, है ना, पग वाले, बाकी दा सी सब रोडे भोडे मुन्ने सी जो भी, है ना। ते पर भाजी कोल थाली रखी रोटी दी, जो भी भाजी ने सब तो पहला सरदार भाजी नूं दित्ती परां नूं करके साइड ते, भी बई सरदार जी दी पग वाले भाजी दी रिस्पैक्ट कदर जे असी पंजाबी ना करांगे होर किने करनी, है ना, भी उहनां लई आदर माण दिल च होर ज्यादा वध गया। ते गल्लां उहनां दीआं उही फिदेल कास्त्रो, रात वेले गरीला वार करदा सी, दिन वेले रेडियो ते बोलदा सी, ईरान अमेरिका दीआं, है ना, भी जिदा की मैं अपनी सोच समझदा मैनू सीखने का मौका मिलता, भी भाजी दी गल्लां भी बिल्कुल उसी तरह दियां सी, है ना। ते गाणिया बारे भी अपने कहिंदे रहिंदे आ भी बाई दे गाणे इदां उदां, चौथा पैग ला के तेरी बाह फड़नी दी दसदा, है ना। उस च इक पहरा आउंदा खंट मानपुर तो बरात चढ़नी, भाई सिद्धी जी गल आ, मतलब किसी कवि की सोच आ भी इस कुड़ी नाल मैं ब्याह करवाउणा, हुण जे किसी ने भी किसी नाल ब्याह कराया उसकी बाह फड़नी कोई पाप तां नहीं गा कि नहीं, धारा 144 तो नहीं लगती। अगले ने अपनी भावना व्यक्त की है, तो होर भी गाणियां बारे उन्होंने बारे मैं ही वीडियो करूंगा, तो थानू दसूंगा उन्होंने मतलब, ना ये ज्यादा वीडियो लंबी हो जानी, सो इस दस नहीं सकता। तो दूजी गल हुणा जो किसानों के मुद्दों पर भी भाजी ने पोस्ट की आ, तो ये गल्लां बाई ने 5-7 साल पहले ही कह दी सी, बड़िया कंपनियां की हड़प्पण की तैयारी आ, सही है ना। दर्द उन्होंने गल्लां च उत्थे जिहड़ियां गल्लां हुई उन्होंने भी
ਭਾਜੀ ਨੇ ਭਈ ਬਿਆਨ ਕੀਤਾ, ਦਰਦ ਹੈ ਉਹਨਾਂ ਲਈ, ਪੰਜਾਬ ਦੇ ਲੋਕਾਂ ਲਈ, ਉਹਨਾਂ ਦੇ ਦਿਲ 'ਚ ਨਾ, ਪੰਜਾਬ ਦੇ ਕਿਸਾਨਾਂ ਲਈ, ਅਤੇ ਉਹਨਾਂ ਨੇ ਪੋਸਟਾਂ ਵੀ ਕੀਤੀਆਂ ਆਪਣੀ ਸੋਸ਼ਲ ਮੀਡੀਆ 'ਤੇ, ਅਤੇ ਇਹ ਵੀ ਗੱਲਾਂ ਕੀਤੀਆਂ ਭਈ ਹਰਿਆਣਾ 'ਚ ਜਿਹੜੇ ਯੂਨੀਅਨ ਵਾਲੇ ਉਹਨਾਂ 'ਚ ਇੱਕ ਆਇਆ, ਪੰਜਾਬ 'ਚ ਜੋ ਵੀ ਕੋਈ ਹੈ ਨਾ ਵੱਡੀ ਯੂਨੀਅਨ ਜਿੱਦਾਂ ਵੀ ਲਾ ਲਓ, ਹੈ ਨਾ ਭਈ ਦਿਲ 'ਚ ਦਰਦ ਹੈ ਬੰਦੇ ਦੇ। ਅਤੇ ਗੱਲ ਇੱਕ ਹੋਰ, ਇਸ ਵੀਡੀਓ ਤੋਂ ਬਾਅਦ ਅੱਤ ਦੇ ਸ਼ਿਕਾਰੀ ਜਿਹੜਾ ਉਹਦੇ ਵੀ ਦੱਸੂਗਾ, ਹੈ ਨਾ, ਉੱਚ ਜਿਹੜੀਆਂ ਗੱਲਾਂ ਕਈ ਕਹੀਆਂ ਹੋਈਆਂ, ਕਮੈਂਟ ਕਰਦੇ ਹੁੰਦੇ ਆਹ ਗਾਣੇ 'ਚ ਉਹਨੇ ਇੱਦਾਂ ਕਿਹਾ, ਆਹ ਨੇ ਇੱਦਾਂ ਕਿਹਾ। ਚਲੋ ਇੱਕ ਦੋ ਜੀ ਛੱਡ ਵੀ ਦਈਏ, ਉਹ ਵੀ ਕਮਰਸ਼ੀਅਲ ਲੋਕਾਂ ਲਈ ਗਾਉਣੇ ਪੈਂਦੇ ਆ, ਜੇ ਛੱਡ ਵੀ ਦਈਏ ਹੋਰ ਸੈਂਕੜਾਂ ਦੇ ਹਿਸਾਬ ਨਾਲ ਜਿਹੜੀਆਂ ਦੱਸਣ ਵਾਲੀਆਂ ਗੱਲਾਂ, ਉਹ ਤਾਂ ਤੁਸੀਂ ਦੱਸਦੇ ਨਹੀਂ, ਉਹ ਕਦੇ ਨਹੀਂ ਅਗਲੇ ਨੂੰ ਸ਼ੋਅ ਕਰਦੇ, ਹੈ ਨਾ, ਵੀ ਕਹਿਤਾ ਭਈ ਇਕੱਠੇ ਹੋ ਜਾਓ, ਹੈ ਨਾ, ਭਈ ਕਰ ਲਓ ਇੱਕ ਇੱਕ ਗਾਣੇ 'ਚ, ਮੇਰੇ ਦਿਮਾਗ 'ਚ ਨਹੀਂ ਹੋਣ ਡਿਆ, ਹੈ ਨਾ, ਹੱਕਾਂ ਲਈ ਲੜਨਾ, ਇਕੱਠੇ ਹੋ ਜਾਓ, ਇਸ ਤਰ੍ਹਾਂ ਦਾ ਕੁਛ, ਹੈ ਨਾ ਭਈ। ਬਹੁਤ ਕੁਛ ਮੈਂ ਨਹੀਂ ਬਈ ਅੱਜ ਤੱਕ ਕੋਈ ਕਲਾਕਾਰ ਲਿਖਣ ਵਾਲਾ ਕੋਈ ਕਲਮ ਇਦਾਂ ਦੀ ਦੇਖੀ ਵੀ ਜਿਹੜੀ ਲੋਕਾਂ ਦੇ ਹੱਕਾਂ ਦੀ ਗੱਲ ਕਰਦੀ, ਹੈ ਨਾ, ਵੀ ਉਹ ਤਾਂ ਤੁਸੀਂ ਦੱਸਦੇ ਨਹੀਂ। ਸੁਰੰਗਾਂ ਪੱਟ ਕੇ ਲੰਘ ਗਏ ਅਗਲੇ, ਕਿੱਥੋਂ ਡੱਕਦੀਆਂ ਜੇਲ੍ਹਾਂ, ਕੌਣ ਲੰਘੇ ਸੀ ਬੜੈਲ ਜੇਲ੍ਹ ਪੱਟ ਕੇ, ਉਹ ਨਹੀਂ ਦੱਸਦੇ ਤੁਸੀਂ, ਹੈ ਨਾ, ਵੀ ਹੋ ਰਹੀ ਇੱਦਾਂ, ਉਹਨੇ ਆਹ ਗਾਇਆ ਉਹ ਗਾਇਆ, ਸਹੀ ਗੱਲ ਹੈ ਨਾ। ਅਤੇ ਦੂਜੀ ਗੱਲ ਵੀ ਇੱਦਾਂ ਦੇ ਲੋਕਾਂ ਦੀ ਸੰਗਤ ਕਰਕੇ, ਹੈ ਨਾ, ਔਰਾ ਇੱਕ ਔਰਾ ਮਤਲਬ ਨਾ, ਵੀ ਬੰਦੇ ਦਾ ਜੀ ਕਰਦਾ ਵੀ ਬਾਈ ਯਾਰ ਗੱਲਾਂ ਇਹਨਾਂ ਦੀਆਂ ਸੁਣੀ ਜਾਵਾਂ, ਇਹਨਾਂ ਦੇ ਕੋਲ ਹੀ ਬੈਠਾ ਰਹਾਂ। ਇੱਦਾਂ ਹੀ ਦੇਬੀ ਭਾਜੀ ਨਾਲ ਸੀ, ਦੇਬੀ ਭਾਜੀ ਨੂੰ ਮਿਲਿਆ, ਉਹਨਾਂ ਨੇ ਗੱਲਾਂ ਕੀਤੀਆਂ, ਉਹ ਵੀ ਗੱਲਾਂ ਫਿਰ ਉਤਲੇ ਲੈਵਲ ਦੀਆਂ ਹੀ ਆ, ਹੈ ਨਾ। ਇਵਨ ਬਤੂਤਾ ਦੀ ਗੱਲ ਭਾਜੀ ਨੇ ਦੱਸੀ, ਇਵਨ ਬਤੂਤਾ ਕੌਣ ਦੀ, ਤੁਸੀਂ ਵੀ ਪੜ੍ਹ ਲਿਓ, ਇਵਨ ਬਤੂਤਾ ਪੈਰ ਮਜੂਤਾ, ਲੱਖਾਂ ਕਿਲੋਮੀਟਰ 25 ਸਾਲ ਬੰਦੇ ਨੇ ਦੁਨੀਆ ਹੀ ਘੁੰਮ ਲਈ, ਇਵਨ ਬਤੂਤਾ ਕਰ ਲਿਓ ਸਰਚ ਆ ਜਾਣਾ। ਸੋ ਇਹ ਹਿਸਾਬ ਕਿਤਾਬ ਹੈ। ਅਤੇ ਦੂਜੀ ਗੱਲ, ਇੱਕ ਇਹ ਵੀ ਬੜੀ ਪੋਸਟ ਸ਼ੇਅਰ ਹੋਈ ਸੀ ਵੀ ਬੇਅੰਤ ਸਿੰਘ ਨੂੰ ਸ਼ਹੀਦ ਕਿਹਾ, ਭਾਈ ਉਦਾਂ ਦੀ ਅਖਬਾਰ ਦੀਆਂ ਕਲਿੱਪਾਂ ਕੋਈ ਵੀ ਬਣਾ ਸਕਦਾ, ਮੈਂ ਤੁਹਾਨੂੰ ਬਣਾ ਕੇ ਪਾ ਦੂੰ, ਸਹੀ ਹੈ ਨਾ। ਤੁਸੀਂ ਦੱਸੋ ਪੰਜਾਬ 'ਚ ਇਸ ਵੇਲੇ ਸਰਕਾਰ ਕਿਹਦੀ ਆ, ਕਾਂਗਰਸ ਦੀ ਆ ਨਾ। ਕਾਂਗਰਸ ਕੋਲ ਸੀਟਾਂ ਕਿੰਨੀਆਂ ਆ, 77 ਸੀਟਾਂ, 117 'ਚੋਂ 75-77 ਸੀਟਾਂ ਵੋਟਾਂ ਕੌਣ ਪਾ ਗਿਆ, ਏਲੀਅਨ ਤਾਂ ਪਾ ਕੇ ਨਹੀਂ ਗਏ। ਤੁਸੀਂ ਕਿਸੇ ਵੀ ਇਲਾਕੇ 'ਚ ਰਹਿੰਦੇ, ਕਿਸੇ ਵੀ ਸ਼ਹਿਰ 'ਚ, ਕਿਸੇ ਵੀ ਪਿੰਡ 'ਚ, ਕੀ ਤੁਹਾਡੇ ਹਲਕੇ 'ਚ ਕਦੀ ਲੋਕ ਸਭਾ ਜਾਂ ਵਿਧਾਨ ਸਭਾ 'ਚ ਕਾਂਗਰਸ ਜਿੱਤੀ ਨਹੀਂ ਗਈ, ਜਿੱਤੀ ਆ ਨਾ, ਉਹ ਵੋਟਾਂ ਕਿਹਨਾਂ ਨੇ ਪਾਈਆਂ, ਸਾਡਿਆਂ ਰਿਸ਼ਤੇਦਾਰਾਂ ਨੇ ਪਾਈਆਂ, ਅਸੀਂ ਪਾਈਆਂ। ਸੋ ਆਪਾਂ ਵੀ ਗੱਦਾਰ ਹੀ ਹੋਏ ਪੰਜਾਬ ਦੇ। ਜੇ ਤੁਸੀਂ ਕਹਿੰਦੇ ਵੀ ਹੁਣ ਬੇਅੰਤ ਸਿੰਘ ਨੂੰ ਇੱਦਾਂ ਕਿਹਾ ਵੀ ਸਪੋਰਟ ਕੀਤੀ ਕਾਂਗਰਸ ਦੀ, ਫਿਰ ਤੁਸੀਂ ਨਹੀਂ ਕੀਤੀ, ਜਾਂ ਫਿਰ ਤੁਸੀਂ ਸੱਚੇ ਹੋਵੋ, 100 ਲੱਖ ਸੱਚੇ ਹੋਵੋ ਵੀ ਨਹੀਂ, ਹੈ ਨਾ। ਅਤੇ ਦੂਜੇ ਕੁੜੀਆਂ ਦੇ ਬਾਰੇ ਕੋਈ ਗਾਣਾ ਹੋਊਗਾ ਕਹਿੰਦੇ ਆ, ਤੁਸੀਂ ਜਿਹੜੇ ਕਮੈਂਟ ਕਰਦੇ ਵੀ ਕੁੜੀਆਂ ਦੇ ਬਾਰੇ ਇੱਦਾਂ ਕਿਹਾ ਉੱਦਾਂ ਕਿਹਾ, ਜਦੋਂ ਕੋਈ ਕੁੜੀ ਤੁਹਾਡੇ ਮੂਹਰੇ ਆਉਂਦੀ ਜਾਂ ਮੇਰੇ ਮੂਹਰੇ ਆਉਂਦੀ, ਆਪਾਂ ਕਿਹੜਾ ਅੱਖਾਂ ਦੇ ਮੱਝਾਂ ਦੇ ਮੂੰਹ ਦੇ ਬੰਨਣ ਵਾਲੀ ਛਿੱਕਲੀ ਪਾ ਲੈਂਦੇ ਵੀ ਬਾਈ ਨਹੀਂ, ਆਪਾਂ ਤਾਂ ਬੜੇ ਤਕੜੇ ਬ੍ਰਹਮਚਾਰੀ, ਆਪਾਂ ਤਾਂ ਦੇਖਣਾ ਹੀ ਨਹੀਂ ਇਹਦੇ ਵੱਲ ਨੂੰ। ਸੋ ਕਿਸੇ ਵੱਲ ਗੱਲ ਕਰਨ ਤੋਂ ਪਹਿਲਾਂ ਆਪਾਂ ਆਪਣੇ ਵੱਲ ਦੇਖੀਏ। ਅਤੇ ਇੱਕ ਹੋਰ ਗੱਲ ਮੈਂ ਕਿਹਾ ਹੋਇਆ ਵੀ ਮੈਂ ਇੱਥੇ ਫੇਸਬੁੱਕ 'ਤੇ ਕਲਾਕਾਰਾਂ ਦੀਆਂ ਲੜਾਈਆਂ ਦੀ ਗੱਲ ਨਹੀਂ ਕਰਨੀ, ਪਰ ਜੇ ਕਿਸੇ ਦਾ ਮੈਂ ਪ੍ਰਸ਼ੰਸਕ ਹੈ ਉਸ ਦੀ ਤਾਂ ਗੱਲ ਕਰ ਸਕਦਾ। ਮੈਂ ਕਿਸੇ ਦੀ ਨਿਖੇਧੀ ਨਹੀਂ ਕਰਨੀ ਕਿਸੇ ਕਲਾਕਾਰ ਦੀ, ਉਹ ਮੈਂ ਕਹਿੰਦਾ, ਪਰ ਕਿਸੇ ਦੀ ਪ੍ਰਸ਼ੰਸਾ ਤਾਂ ਕਰ ਸਕਦਾ ਨਾ, ਆਪਣੀਆਂ ਭਾਵਨਾਵਾਂ ਤਾਂ ਵਿਅਕਤ ਕਰ ਹੀ ਸਕਦਾ। ਸੋ ਇਹ ਹੈ ਜੀ ਗੱਲਾਂ ਬਾਤਾਂ, ਵੀ ਬੰਦੇ ਨੂੰ ਜੇ ਤੁਹਾਡੇ ਮਨ 'ਚ ਉਸਤਾਦ ਬੱਬੂ ਮਾਨ ਬਾਰੇ ਕੋਈ ਮਾੜੇ ਵਿਚਾਰ ਹੈ ਜਾਂ ਸੋਚ ਹੈ, ਇੱਕ ਵਾਰ ਬੰਦੇ ਨੂੰ ਮਿਲ ਕੇ ਦੇਖ ਲਿਓ, ਬਹਿ ਕੇ ਦੇਖ ਲਿਓ ਨਾਲ, ਸ਼ਾਇਦ ਤੁਹਾਡੀ ਵਿਚਾਰਧਾਰਾ ਵੀ ਬਦਲ ਜਾਵੇ, ਜ਼ਿੰਦਗੀ ਵੀ ਬਦਲ ਜਾਵੇ, ਹੈ ਨਾ। ਅਤੇ ਅੱਤ ਦੇ ਸ਼ਿਕਾਰੀ ਦਾ ਫਿਰ ਦੱਸਾਂਗੇ ਹੈਂ ਕਿੱਦਾਂ, ਨਲੂਏ ਸਾਹਿਬ ਦੀਆਂ ਗੱਲਾਂ ਕੀਤੀਆਂ, ਸਿਕੰਦਰ ਪੋਰਸ ਦੀਆਂ ਕੀਤੀਆਂ, ਭਾਈ ਹਵਾਰਾ ਜੀ ਦੀਆਂ ਕੀਤੀਆਂ, ਬਾਈ ਸਲਾਮ ਹੈ ਇੱਦਾਂ ਦੀ ਕਲਮ ਨੂੰ। ਅਤੇ ਅਸੀਂ ਭਾਗਾਂ ਵਾਲੇ ਹਾਂ, ਅਸੀਂ ਉਸ ਦੌਰ 'ਚ ਜੰਮੇ ਹਾਂ ਜਿਸ ਦੌਰ 'ਚ ਇਸ ਤਰ੍ਹਾਂ ਦੇ ਲਿਖਾਰੀ ਹੈਗੇ ਆ, ਸਹੀ ਹੈ ਨਾ। ਅਤੇ ਬਾਕੀ ਹੋਰ ਮਤਲਬ ਐਕਸਾਈਟਡ ਹੀ ਇਹਨਾਂ ਗੱਲਾਂ ਵਿੱਚ ਭੁੱਲ ਵੀ ਚੁੱਕਾ ਹੋਊਗਾ। ਅਤੇ ਜਾਂਦੇ ਜਾਂਦੇ ਬਾਈ ਹਿੰਦੀ 'ਚ ਸਵਾਲ ਪੇਜ ਇੱਕੋ ਹੀ ਆ ਅਸਲੀ, 6-7 ਲੱਖ ਫੋਲੋਅਰ ਲਾਈਕ ਆ ਅਤੇ 1 ਮਿਲੀਅਨ ਫੋਲੋਅਰ ਹੋ ਚੱਲੇ ਆ, ਅਤੇ ਇਹੀ ਲਾਈਕ ਕਰਿਓ ਜੀ। ਅਤੇ ਯੂਟਿਊਬ 'ਤੇ 1,22,000 ਸਬਸਕ੍ਰਾਈਬਰ ਆ, ਅਤੇ ਇੰਸਟਾ 'ਤੇ 23-24 ਹਜ਼ਾਰ ਆ, ਅਤੇ ਬਾਕੀ ਸਾਰੇ ਨਕਲੀ ਆ ਜੀ। ਅਤੇ ਹੋਰ ਗੱਲਾਂ ਵੀ ਦੱਸਾਂਗੇ ਬਾਈ ਬਾਰੇ, ਅਤੇ ਅੱਤ ਦੇ ਸ਼ਿਕਾਰੀ ਦਾ ਕਰਦਿਆਂ ਬਈ ਆਖਿਆ, ਫੇਰ ਦੱਸਿਓ ਵੀ ਇਹ ਗੱਲਾਂ ਇੱਦਾਂ ਦੀਆਂ ਕਿਹਨੇ ਕੀਤੀਆਂ ਆ, ਹੈ ਨਾ। ਅਤੇ ਬਾਕੀ ਹੱਸਦੇ ਰਹੋ, ਵੱਸਦੇ ਰਹੋ, ਅਤੇ ਮਤਲਬ ਪਈ ਇਹ ਜੇ ਤੁਹਾਡੇ ਦਿਲ 'ਚ ਜੇ ਵੀ ਕੁਛ ਮਾੜੇ ਵਿਚਾਰ ਆ ਉਸਤਾਦ ਬਾਰੇ, ਅਤੇ ਬਹਿ ਕੇ ਸੋਚਿਓ, ਨਹੀਂ ਨਾਲ ਬਹਿਣ ਦਾ ਮੌਕਾ ਇੱਕ ਵਾਰੀ ਕਰਿਓ, ਹੈ ਨਾ, ਤੁਹਾਡੀ ਸੋਚ ਵੀ ਬਦਲ ਜੂ, ਵਿਚਾਰਧਾਰਾ ਵੀ ਬਦਲ ਜੂ। ਅਤੇ ਜਾਂਦੇ ਜਾਂਦੇ ਅਮਨ ਸਮਰਾ ਭਰਾ ਇਟਲੀ ਵਾਲਾ ਜਿਹੜਾ ਇੱਥੇ ਵੀ ਆਇਆ ਸੀ, ਉਹਦਾ ਤਹਿ ਦਿਲੋਂ ਸ਼ੁਕਰੀਆ। ਅਤੇ ਇੱਕ ਵੀਰਾ ਹੋਰ ਯਾਰ ਮੈਨੂੰ ਨਾਂ ਚੇਤੇ ਆਉਣ ਡਿਆ, ਚਰਨਜੀਤ ਹੁੰਦਲ ਨਕੋਦਰ ਏਰੀਏ ਦਾ, ਉਹਦਾ ਵੀ ਸ਼ੁਕਰੀਆ। ਅਤੇ ਕਰ ਦਿਓ ਜੀ ਸ਼ੇਅਰ ਜੇ ਠੀਕ ਲੱਗੀ, ਮਰਜ਼ੀ ਤੁਹਾਡੀ ਆ। ਅਤੇ ਸਪੈਸ਼ਲ ਸਾਹਮਣੇ ਆਇਆ ਕੈਮਰੇ ਦੇ, ਅੱਖਾਂ 'ਚ ਅੱਖਾਂ ਪਾ ਕੇ ਕਹਿਣ ਡਿਆ,
ਉਸਤਾਦ ਬੱਬੂ ਮਾਨ, ਉਸਤਾਦ ਦੇਵੀ ਮਖਸੂਸਪੁਰੀ, ਉਸਤਾਦ ਨੁਸਰਤ ਸਾਹਿਬ। ਤਿੰਨ ਬੰਦਿਆਂ ਨੂੰ ਜ਼ਿੰਦਗੀ 'ਚ ਉਸਤਾਦ ਕਿਹਾ ਆ ਅਤੇ ਕਹਾਂਗੇ। ਤੁਹਾਡਾ ਆਪਣਾ ਹਿੰਦੀ 'ਚ ਸਵਾਲ, ਪਿੰਡ ਨਰੂੜ, ਅਦਿਓਸ।